बिस्मिल्लाहिर रहमानिर रहीम, अस्सलामु अलैकुम रहमतुल्लाहि व बरकातहू। जी थोड़ा अपना दमीर मुआविया हाजिर है जनाब, थोड़ा अपना भाई वीर अपने यूट्यूब चैनल देसी लाइफ देसी फन ते। आज दी वीडियो स्पेशल उन लोगों वास्ते है जिन्हें लोगों ने थानू पता ही है कि दो चार महीने तो इहदी एक अग लाई आई कि जी अंडे वाली फसल नहीं लभदी, अंडे वाली फसल दे बीज कित्थों लभदा है, और अंडियां दी जिहड़ी वल्लां हैं या वेलां हैं या पौधे हैं या बूटे हैं वो किहड़ी जगह तो लभदे नूं ते उह किवें दे हुंदे नूं। अज मैं तुहानूं वो सारे पौधे उहदियां नस्लां वो जिहड़ी जिहड़ी शै है वो विखावांगा। सब तो पहले तो वेख रहे हो तुसीं, इह वेख रहे हो ना, इह जी है अंडा। इह कुदरत दा बड़ा ही बेहतरीन जनाब नेमत भी है, तोहफा भी है कि सर्दियों में सानू इहदी बड़ी किल्लत हो जांदी, सर्दियों में सानू इह लभदे ही नहीं। मतलब है कि मुर्गियां जड़ियां असीं लैंदे आ उह मर वैंदियां नूं, उहनां मतलब असीं पैसे भरदे आ असीं लैंदे आ कोई 4-5 हज़ार दीआं मुर्गियां, ते जदों अंडियां दा टाइम हुंदा उह अंडे देंदियां कोई नहीं। लेकिन हुण जी बड़ी खुशी दी गल है तुहाडे वास्ते तां है कि अंडियां दी जिहड़ी पैदावार है उह तां हुण आउणी है बूटियां ते। अच्छा, सारे लोग परेशान हन जी उह पौधे कित्थों लभणगे, उह हकीकत विच है नहीं भी या कोई नहीं या ड्रामा है या वह पाकिस्तान विच हले नहीं हैं, चाइना विच हैं या चाइना तो इलावा किसी होर ही मुल्क विच हैं। ए मेरी वीडियो जिहड़ी है ए बिल्कुल हकीकत ते मबनी है, ठीक है। ए अंडे दे बारे च ही वीडियो है और ए वीडियो तुसी वेख के इंशाल्लाह तुसी मुतमिन हो वे सो कि ए अंडियां दी फसल कित्थों लभदी, ए अंडियां दी फसल की है, इहदी हकीकत की है। ए वीडियो सिर्फ इस वास्ते मैं बना रहा। अच्छा, सब तो पहले तो तुसी ए अंडा वेख रहे हो, अंडे दा साइज़ जिहड़ा ए अंडे दा साइज़ है तकरीबन तुसी जिहड़ी भी फसल वह अंडे दी वेखी हो सी, जिहड़े यूट्यूब चैनल ते तुसी उहदा इंटरव्यू किसी दा वेखियो सी, ते अंडे दा साइज़ ए ही हो सी। कोई अंडा है वड्डा ना होया सी, कोई एडा छोटा थोड़ा अंडा नज़र ना आया सी। अच्छा, हुण जी मैं हकीकत बिल्कुल बयान करन लगा। ये जिहड़ी वीडियो है ये सारी विख्या एड्डी वड्डी वीडियो कोई नहीं, छोटी जी वीडियो है, लेकिन मैं तुहानूं हकीकत इस दी ना वो दस देवां। ਜਿਹੜੇ ਅਸੀਂ ਯੂਟਿਊਬਰ ਹੁੰਦੇ ਹਾਂ ਨਾ, ਸੱਚੀ ਗੱਲ ਕਰਨੀ, ਕੋਈ ਇਹਦੇ 'ਚ ਮੈਂ ਕੂੜ ਨਹੀਂ ਮਾਰ ਰਿਹਾ, ਕੋਈ ਝੂਠ ਨਹੀਂ ਬੋਲ ਰਿਹਾ, ਪੰਜਾਬੀ ਦੇ ਵਿੱਚ ਮੈਂ ਗੱਲ ਕਰਨੀ ਤੁਹਾਡੇ ਨਾਲ। ਅਸੀਂ ਵੀਡੀਓ ਨੂੰ ਉੱਤਾਂ ਲੈ ਜਾਣ ਵਾਸਤੇ ਹਰ ਹਰਬਾ ਕਰਦੇ ਹਾਂ ਕਿ ਸਾਡੀ ਵੀਡੀਓ 'ਤੇ ਵਿਊ ਢੇਰ ਆਵਣ, 1-2 ਲੱਖ ਬੰਦਾ ਸਾਡੀ ਵੀਡੀਓ ਵੇਖ ਲਵੇ ਤਾਂ ਸਾਨੂੰ ਢੇਰ ਸਾਰੇ ਪੈਸੇ ਲੱਭ ਵੇ, ਇਹ ਹਕੀਕਤ ਗੱਲ ਹੈ, ਕਿਉਂਕਿ ਅਸੀਂ ਮਿਹਨਤ ਕਰਦੇ ਹਾਂ ਇਸ ਵਾਸਤੇ। ਹੁਣ ਲੋਕਾਂ ਨੇ ਇਸ ਨੂੰ ਸਹੀ ਜਿਹੜਾ ਅਸੀਂ ਤਰੀਕੇਕਾਰ ਜਿਹੜੇ ਤਾਂ ਅਸੀਂ ਮਿਹਨਤ ਕਰਨੀ ਹੁੰਦੀ ਹੈ ਉਸ ਤਰੀਕੇ ਨਾਲ ਛੱਡ ਕੇ ਅਸੀਂ ਝੂਠ ਅਤੇ ਮਬਣੀ ਅਤੇ ਲੋਕਾਂ ਨੂੰ ਜਿਵੇਂ ਉਹ ਪੁਰਾਣੇ ਜ਼ਮਾਨੇ ਵਿੱਚ ਹੁੰਦਾ ਹੈ ਜੀ ਉਹ ਇੱਕ ਨਾ ਬੜੇ ਸਿਰ ਵਾਲਾ ਜੀ ਬੰਦਾ ਹੈ, ਉਹ ਛੋਟੇ ਬੱਚੇ ਖਾ ਵੇਂਦਾ ਹੈ, ਉਹਦਾ ਜੀ ਤਗਾਰੇ ਜਿਹੜਾ ਸਿਰ ਹੈ, ਇਹ ਉਹ ਗੱਲਾਂ ਹੁਣ ਯੂਟਿਊਬ 'ਤੇ ਆ ਗਈਆਂ ਹੈ। ਇਹ ਸਾਰਾ ਅੰਡੇ ਵਾਲਾ ਜਿਹੜਾ ਕੰਮ ਹੈ ਇਹ ਉਹ ਹੀ ਹੈ। ਇੱਕ ਬੰਦੇ ਦੀ ਸਟੋਰੀ ਸੁਣਨਾ, ਜਿਸ ਬੰਦੇ ਨੇ ਇਹ ਤੁਹਾਨੂੰ ਵੀਡੀਓ ਬਣਾ ਕੇ ਵਿਖਾਈ ਉਸ ਬੰਦੇ ਨੇ ਤਕਰੀਬਨ 1,00,000 ਰੁਪਈਏ ਕਮਾਏ ਨੇ। ਹਕੀਕਤ ਹੈ ਕਿਵੇਂ ਕਮਾਏ ਨੂੰ, ਉਸ ਵੀਡੀਓ ਵਿੱਚੋਂ ਕਮਾਏ ਨੂੰ, ਉਸ ਕੀ ਕੀਤਾ, ਉਸ 2-3 ਟਰੇ ਫਾਰਮੀ ਅੰਡਿਆਂ ਦੇ, ਸਫੈਦ ਫਾਰਮੀ ਅੰਡਿਆਂ ਤੁਹਾਨੂੰ ਨਜ਼ਰ ਆ ਰਿਹਾ, ਇਹ ਹੁਣ ਗੋਲਡਨ ਅੰਡਾ ਥੋੜ੍ਹਾ ਜਿਹਾ ਤੁਹਾਨੂੰ ਸੁਰਖ ਵੀ ਨਜ਼ਰ ਆ ਰਿਹਾ ਹੋਵੇ ਸ਼ਾਇਦ ਕੈਮਰੇ ਵਿੱਚ ਜਾਂ ਲਾਈਟ ਦੇ ਵਿੱਚ ਜਦੋਂ ਨਾ ਆਵੇ। ਉਸਨੇ ਕੀ ਕੀਤਾ ਕਿ ਉਸਨੇ ਟਰੇ 3-1 ਟਰੇ ਲੈ ਲਏ, ਉਹਨਾਂ ਤੋਂ ਬਾਅਦ ਉਸਨੇ ਕੀ ਕੀਤਾ, ਜਿਹੜੀ ਬੇਂਗਣ ਹੈ ਵਤਾਵਾਂ ਦੀ ਨਹੀਂ ਹੁੰਦੀ ਫਸਲ, ਉਹਦੇ ਉੱਤੋਂ ਵਤਾਉ ਅਸੀਂ ਅਗਰ ਨਾ ਲਾਹ ਲਈਏ ਨਾ ਤਾਂ ਪਿੱਛੇ ਕਲੰਪ ਜਿਹਾ ਰਹਿ ਜਾਂਦਾ ਹੈ, ਇੱਕ ਉਸ 'ਤੇ ਕਲੰਪ ਹੁੰਦਾ, ਇੱਕ ਜਿਹੜੇ ਅਸੀਂ ਕਪਾਸ ਹੁੰਦੀ ਹੈ ਟਿੱਗਾਂ ਅਸੀਂ ਆਖਦੇ ਹਾਂ ਪੰਜਾਬੀ 'ਚ, ਉਹਨਾਂ 'ਤੇ ਵੀ ਉਹ ਕਲੰਪ ਬਣਿਆ ਹੁੰਦਾ। ਅੱਛਾ, ਉਸਨੇ ਕੀ ਕੀਤਾ, ਉਸਨੇ ਜਨਾਬ ਉਹ ਲਾ ਕੇ ਨਾ ਜਿਹੜੀ ਹਾਈ ਸਲੋਸ਼ਨ ਮੈਜਿਕ ਜਾਂ ਜੋ ਵੀ, ਉਸਨੇ ਨਾ ਉਹ ਟਰੇ ਜਿਹੜੇ ਨਾ ਉਹ ਅੰਡਿਆਂ ਦੇ ਉੱਥੇ ਲਾ ਦਿੱਤੇ ਬੜੇ ਖੂਬਸੂਰਤ ਜਿਹੇ ਖੇਤ ਦੇ ਵਿੱਚ। ਉੱਤੋਂ ਉਹਦਾ ਨਾਲ ਵਾਲਾ ਦੋਸਤ ਆ ਗਿਆ ਕੈਮਰਾਮੈਨ, ਉਹਨਾਂ ਨੇ ਇੰਟਰਵਿਊ ਕਰ ਲਿਆ ਅਤੇ ਲੋਕ ਹੈਰਾਨ ਅਤੇ ਪਰੇਸ਼ਾਨ ਹੋ ਗਏ, ਬਈ ਇਹ ਕੀ ਹੈ, ਬਈ ਅੰਡਾ ਜਿਹਾ ਬਣਿਆ ਹੈ, ਕਿਆ ਉਸ ਅੰਡੇ ਦੀ ਛਿਲਕਾ ਵੀ ਇਸ ਤਰ੍ਹਾਂ ਹੋ ਸਕਦਾ, ਕਿ ਉਹਦੇ 'ਚ ਵੀ ਜ਼ਰਦੀ ਹੋ ਸਕਦੀ, ਅੱਜ ਤੱਕ ਅੱਗੇ ਤਾਂ ਨਹੀਂ ਗੱਲ ਸੁਣੀ। ਅੱਛਾ ਸਰ, ਸਭ ਡਰਾਮਾ ਹੈ, ਟੋਪੀ ਡਰਾਮਾ ਹੈ, ਕੁਝ ਲੋਕਾਂ ਨੇ ਵੇਲਾਂ ਦੇ ਨਾਲ ਲਾ ਦਿੱਤੇ ਨੂੰ ਐਲਫੀ ਮੈਜਿਕ ਲਾ ਕੇ ਸਿਰਫ ਵਿਊ ਦੀ ਖਾਤਰ, ਕੁਝ ਲੋਕਾਂ ਨੇ ਜਨਾਬ ਇਸ ਨੂੰ ਇਹਨਾਂ ਬੇਂਗਾਂ ਦੀ ਫਸਲ ਨਾਲ ਲਾ ਲਈ, ਅਤੇ ਹੁਣ ਤੁਸੀਂ ਵੇਖ ਰਹੇ ਹੋ ਯੂਟਿਊਬ 'ਤੇ ਵੀਡੀਓ ਇੰਝ ਛਾ ਗਈਆਂ ਕਿ ਯਕੀਨ ਮੰਨ ਜਾਓ, ਹਰ ਬੰਦਾ ਹੈਰਾਨ ਅਤੇ ਪਰੇਸ਼ਾਨ। ਸਿਆਣੇ ਸਿਆਣੇ ਬੰਦੇ ਮੈਂ ਵੇਖੇ ਨੂੰ ਜਿਹੜੇ ਪੜ੍ਹੇ ਲਿਖੇ ਨੂੰ, ਅਤੇ ਉਹ ਬੜੇ ਪਰੇਸ਼ਾਨ ਨੂੰ, ਬਈ ਅੰਡਿਆਂ ਦੀ ਫਸਲ ਕਿਵੇਂ ਨਾ ਬਣਾ ਲਈ, ਕੋਈ ਅੰਡਿਆਂ ਦੀ ਫਸਲ ਹਾਲੇ ਤੱਕ ਇਹੀ ਦੀ ਨਹੀਂ ਆਈ, ਕਿਉਂਕਿ ਇਹ ਕੁਦਰਤ ਦਾ ਇੱਕ ਜਾਨਦਾਰ ਚੀਜ਼ ਹੈ ਜਿਹੜਾ ਤੁਸੀਂ ਇਹਨੂੰ ਵੇਖਦੇ ਹੋ ਕਿ ਇਹਦੇ ਵਿੱਚੋਂ ਇੱਕ ਮੁਰਗਾ ਤਿਆਰ ਹੁੰਦਾ, ਚੂਜ਼ਾ ਨਿਕਲਦਾ ਅਤੇ ਮੁਰਗਾ ਤਿਆਰ ਹੁੰਦਾ, ਅਤੇ ਉਹ ਇੱਕ ਪੌਦੇ ਹਨ, ਉਹਦੇ 'ਤੇ ਕਿਤਨਾ ਫਰਕ ਹੈ।
ਇਹ ਤੁਸੀਂ ਖੁਦ ਅੰਦਾਜ਼ਾ ਲਾ ਲਓ। ਅਤੇ ਇਹ ਸਭ ਇੱਕ ਡਰਾਮਾ ਟੋਪੀ ਡਰਾਮਾ ਐਵੇਂ ਬਣਿਆ ਹੋਇਆ ਲੋਕਾਂ ਨੇ ਉਹ ਅੰਡੇ ਨਾਲ ਲਾ ਕੇ ਚਮੋੜ ਕੇ ਅਤੇ ਵੀਡੀਓ ਬਣਾਉਂਦੇ ਹੋ। ਟਿਕਟੋਕ 'ਤੇ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਅਤੇ ਵੱਡੇ ਵੱਡੇ ਜਨਾਬ ਜਿਹੜੇ ਮਤਲਬ ਚੰਗੇ ਭਲੇ ਬਿਜ਼ਨਸਮੈਨ ਆ, ਉਹ ਆਪਣੇ ਵੀਡੀਓ ਬਣਾਉਣ ਵਾਸਤੇ ਕੁਝ ਦਾ ਕੁਝ ਕਰਦੇ ਪਏ ਹੁੰਦੇ ਨੇ, ਕੋਈ ਡਾਂਸ ਕਰ ਰਿਹਾ, ਕੋਈ ਕੁਝ ਕਰ ਰਿਹਾ। ਅਤੇ ਸੇਮ ਉਹ ਤਰੀਕਾ ਹੈ ਜੀ, ਇਹਨਾਂ ਬੰਦਿਆਂ ਨੇ ਹੁਣ ਉਹ ਅੰਡੇ ਲਾ ਕੇ ਮੈਜਿਕ ਦੇ ਨਾਲ ਉਸ ਕਲੰਪ ਦੇ ਨਾਲ ਲਾ ਲਿਆ, ਅਤੇ ਕਲੰਪ ਦੀ ਪੌਦੇ ਨਾਲ ਸਵੈ ਟੇਪ ਲਾ ਲਈ ਜਿਵੇਂ ਵੀ। ਅਤੇ ਲੋਕ ਇੱਕ ਵਾਰੀ ਵੇਖਣ ਨੂੰ ਅਤੇ ਉਹ ਤੋੜ ਰਿਹਾ ਹੁੰਦਾ ਜਿਵੇਂ ਉਹ ਇੱਕ ਮਤਲਬ ਚਮਚ ਨਾਲ, ਅਤੇ ਥੱਲੇ ਇੱਕ ਉਸਦੇ ਪਲੇਟ ਲੈ ਕੇ, ਅਤੇ ਬੰਦਾ ਆਦਾ ਜੀ ਬਿਲਕੁਲ ਵਾਕਈ ਇਹ ਤਾਂ ਉਹ ਹੀ ਹੈ। ਅਤੇ ਪਿਆਰੇ ਦੋਸਤੋ, ਇਸ ਗੱਲ 'ਤੇ ਕੋਈ ਹਕੀਕਤ ਨਹੀਂ, ਸਭ ਡਰਾਮਾ ਹੈ, ਟੋਪੀ ਡਰਾਮਾ ਹੈ। ਅਤੇ ਇਸ ਸਾਲ ਤੁਸੀਂ ਬਿਲਕੁਲ ਤਵੱਜੋ ਨਾ ਦਿਓ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਜਿਹੜੀ ਹੈ ਇਹਦੀ ਸਮਝ ਤਾਂ ਆ ਗਈ ਹੋ ਸੀ। ਜੇ ਸਮਝ ਆ ਗਈ ਹੈ ਤਾਂ ਲਾਈਕ ਲਾਜ਼ਮੀ ਕਰਨਾ ਯੂਟਿਊਬ ਚੈਨਲ, ਉਸ ਤੋਂ ਬਾਅਦ ਮੇਰਾ ਫੇਸਬੁੱਕ ਪੇਜ ਦੇਸੀ ਲਾਈਫ ਦੇਸੀ ਫਨ ਨੂੰ ਸਬਸਕ੍ਰਾਈਬ ਔਰ ਫਾਲੋ ਕਰ ਲਓ। ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਦੋਸਤਾਂ ਤੱਕ, ਕਿ ਜਿਹਨਾਂ ਦੋਸਤਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਸਭ ਡਰਾਮਾ ਹੈ, ਇਹ ਸਭ ਗੇਮ ਹੈ। ਮਜ਼ੀਦ ਅਗਰ ਮੈਂ ਇਨਸ਼ਾਅੱਲਾ ਅੱਗੇ ਕੋਈ ਵੀਡੀਓ ਬਣਾਏ ਤਾਂ ਉਹਦੇ ਵਿੱਚ ਮੈਂ ਐਵੇਂ ਇਹ ਕੋਈ ਟ੍ਰੇ ਲੈ ਕੇ ਕੋਈ ਸਾਰਾ ਕੁਝ ਕਰਕੇ ਤੁਹਾਨੂੰ ਫਸਲ ਵੀ ਵਿਖਾ, ਸਭ ਇਸ ਤਰੀਕੇ ਨਾਲ ਤਿਆਰ ਹੁੰਦੀ। ਬਹੁਤ ਸ਼ੁਕਰੀਆ, ਅੱਲਾ ਹਾਫਿਜ਼।